सुखविंदर सिंह सभरा अज शाहकोट थाने अगे जो धरना लगा वा उहदे बाद दसना चाहुंदा वी इह धरना प्रशासन की और सरकार की नलायकी का सबूत वा। साडी चिरोकड़ी मंग वा वी जिहड़ी रेत साडियां जमीनां दे विच उहदा जमीन मालकां नूं हक होवे, पर सरकार माइनिंग एक्ट राही यह सारा कुछ जिहड़ा वा दलालां नूं दे रही आ। सारा कुछ उहनां चौधरियां दे हवाले आ जिन्हां ने लुट की मंडी बनाया होया वा। मोटे रेट लैंदे आ लोगों की नींह तक रेता पहुँचाते, और जे कोई घर वास्ते आपकी जमीन के दो टोकरे रेता कट के लिया वा तो वास्ते परचे आदि ट्राले डके जाते आ। 2 महीने हो गए आ साढ़े किसान आगू के 2 ट्राले एक खाली लेके आ रहा, एक आपका चबच्चा बनाने वास्ते रेता का लैके आ रहा अद्धा ट्राला। उन्होंने डक के एस एच ओ ने परचा किया वा, अजे तक वो ट्राले नहीं छेड़े गल रहे। इस तरह जेडे चोर वा जिन्हों ने मांड एरिए दरिया के कंढे इंजन का समान लाया सीगा, उस समान ते जिहड़े लाउण वाले चोर सी उह किसानां ने आप फड़ाया। चोर घरों घरी तुरे फिरदे आ ते समान उहनां दा पुलिस रख के बैठी आ, इह जी अदालत भुगतौणा वा। हुण दसो 2-2 किलो किले वाले मालकी वाले किसान दोबारा समान लिया के इंजनां दे विच किवें पाउण, कित्थों समान लिया के वह अपनी फसल पालणगे, ये सोचण वाली गल वा। पर उहनां दी मजबूरी वाले कोई नहीं वेख्या जा रहा। इस तरह होर जिन्नियां चोरियां होईयां वा, जिन्हें नशेड़ी फिरदे आ, जिन्हें गैंगस्टर फिरदे आ, उन्हां दियां दरखास्तां जिहड़ियां वड्डी तादाद दे विच थाणा लोहियां नकोदर शाहकोट दे विच पईयां वा, इहदे ते कोई भी पुलिस कार्रवाई नहीं करन नूं तैयार। इस करके अज दा जो धरना लगा वा ये लगातार जारी आ। जिन्नी देर तक न्याय नहीं मिलता उन्नी देर तक धरना जारी रहेगा। हांजी जी, मैं गुरमेर रेड़मा किसान मजदूर संघ जिला सकत्र, जो अज DSP शाहकोट थाने गाड़ी धरना लाना पाया सानू मजबूर होने कारण। असी पहलों पुलिस प्रशासन बह के चेतावनी दित्तियां भी भाई जिहड़ी धक्केशाही बंद करो, जिहड़ा असी किसी नजायज़ कोई मैनिंग करता कोई असी उहदी सिफारिश नहीं करते। अज तक कोई ट्राली कोई असी जिहड़ी मैनिंग सानू पता करा पाला हुंदा उह आपदे सिर ते करदा सी, कितें मदद नहीं कीती। पर जिहड़ा कोई एक किसान जे आपदे घर वास्ते रेतों ले जांदा तो कित्थे जावे, तो उहनें तां जे साडे अज जिहड़े हड़ आउंदे दरियावां विच आउंदे आ सानू मार पैंदी आ, साडियां फसलां मरदियां,
ਤੇ ਜੇ ਅਸੀਂ ਦਸ ਟੋਕਰੇ ਆਪਦੇ ਰਿਸ਼ਤੇ ਵਾਸਤੇ ਲਿਆਉਂਦੇ ਹਾਂ ਤੇ ਅਸੀਂ ਕਿੱਥੇ ਜਾਵਾਂਗੇ। ਇਸ ਕਰਕੇ ਜਿਹੜੀ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਸੀ ਵੀ ਤੁਸੀਂ ਜਿਹੜੀਆਂ ਟਰਾਲੀਆਂ ਸਾਡੀਆਂ ਫੜੀਆਂ ਸੀਗੀਆਂ, ਇੱਕ ਟਰਾਲੀ ਫੜੀ ਸੀ, ਇਹਨਾਂ ਨੂੰ ਚੇਤਾਵਨੀ ਦਿੱਤੀ ਤੁਸੀਂ ਛੱਡ ਦਿਓ ਘਰ ਵਾਸਤੇ ਰਿਸ਼ਤੇ ਵਾ, ਪਰ ਨਹੀਂ, ਧੱਕੇਸ਼ਾਹੀ ਕੀਤੀ। ਸਾਡਾ ਕੋਈ ਸ਼ੌਂਕ ਨਹੀਂ ਧਰਨੇ ਲਾਉਣ ਦਾ, ਪਰ ਧਰਨਾ ਜਿੱਥੇ ਲਾਉਣਾ ਸੀ ਲਾਉਣਾ ਵਾ, ਅਸੀਂ ਸਰਕਾਰ ਦੇ ਵਿਰੁੱਧ ਧਰਨੇ ਲਾਉਂਦੇ ਹਾਂ ਅਤੇ ਲਾਉਣੇ ਪੈਣੇ ਆ। ਅਸੀਂ ਤੁਹਾਨੂੰ ਮੀਡੀਆ ਰਾਹੀਂ ਅੱਜ ਚੇਤਾਵਨੀ ਦਿੰਦੇ ਹਾਂ, ਮੋਦੀ ਸਰਕਾਰ ਨੇ ਜੋ ਅੱਜ ਚਿੱਪਾਂ ਦੇ ਮੀਟਰ ਸਮਾਰਟ ਮੀਟਰ ਕਹਿ ਕੇ ਲਾਉਣ ਲੱਗੇ ਆ, ਪਰ ਅਸੀਂ ਇਸ ਧਰਨੇ ਵਿੱਚ ਲਾਉਣਗੇ ਕਰਦੇ ਹਾਂ ਵੀ ਜਿਹੜੇ ਮੀਟਰ ਆ ਚਿੱਪਾਂ ਨੇ ਨਹੀਂ ਲੱਗਣ ਦਿਆਂਗੇ, ਅਸੀਂ ਉਹਦਾ ਵੀ ਡਟ ਕੇ ਵਿਰੋਧ ਕਰਾਂਗੇ। ਪਰ ਜਿਹੜਾ ਕੋਈ ਜਿਹੜੇ ਅੱਜ ਚੋਰ ਚੋਰੀਆਂ ਕਰਦੇ ਆ, ਸ਼ਰੇ ਆਮ ਕਰਦੇ ਆ, ਦਹਿਨ ਦੀਵੀ ਕਰਦੇ ਆ, ਪਰ ਉਹਨਾਂ ਨੂੰ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਮੰਨੇ ਵੀ ਜਾਂਦੇ ਆ ਘੁਆੜਾਂ ਵਿੱਚ ਚੋਰੀ ਹੋਈ, ਸਾਲ ਤੋਂ ਉੱਤੇ ਹੋ ਗਿਆ, ਉਹ ਮੰਨ ਕੇ ਥਾਣੇ ਵਿੱਚ ਮੰਨਿਆ ਵੀ ਸਾਰਾ ਕੁਛ ਹੋਇਆ, 9 ਤੋਲੇ ਸੋਨੇ ਦੇ, ਪਰ ਉਹਨੂੰ ਫਿਰ ਛੱਡਤਾ ਗਿਆ, ਉਹਨੂੰ ਕੋਈ ਕਾਰਵਾਈ ਨਹੀਂ ਕੀਤੀ ਗਈ। ਕਿਉਂ ਜਿਹੜੇ ਅਸੀਂ ਜਿਹੜੀਆਂ ਪ੍ਰਸ਼ਾਸਨ ਨੂੰ ਚੇਤਾਵਨੀਆਂ ਦੇ ਕੇ ਅੱਜ ਸਾਨੂੰ ਤਾਂ ਧਰਨਾ ਲਾਉਣਾ ਪਿਆ, ਕਿਉਂ ਜੀ ਉੱਤੇ ਕੋਈ ਕਾਰਵਾਈ ਨਹੀਂ ਹੋਈ। ਜਿਹੜੇ ਨਜਾਇਜ਼ ਪਰਚੇ ਹੋ ਜਾਂਦੇ ਆ, ਜੇ ਤਾਂ ਚਾਹੀਦਾ ਤਾਂ ਨਹੀਂ ਕਰਦੇ। ਇਸ ਕਰਕੇ ਜਿਹੜੇ ਸਰਕਾਰ ਨੂੰ ਵੀ ਚੇਤਾਵਨੀ ਦਿੰਦੇ ਹਾਂ ਅਤੇ ਪ੍ਰਸ਼ਾਸਨ ਨੂੰ ਦਿੰਦੇ ਹਾਂ ਵੀ ਜਿਹੜਾ ਸਹੀ ਕੰਮ ਕਰੋ। ਅਸੀਂ ਜਿਹੜਾ ਕਿਸਾਨ ਮਜ਼ਦੂਰ ਸ਼ਾਸੀ ਮਿੱਟੀ ਆ, ਇਹ ਕਿਸੇ ਦਾ ਹਰੇਕ ਦਾ ਜਿਹੜਾ ਸੱਚ ਦਾ ਸਾਥ ਦੇਣ ਨੂੰ ਤਿਆਰ ਆ, ਜਿਹੜਾ ਧੱਕੇ ਦੇ ਵਿਰੁੱਧ ਲੜਦੀ ਆ। ਅਸੀਂ ਦਿੱਲੀ ਵਿੱਚ ਜਿਹੜਾ ਸ਼ਾਂਤਮਈ ਜਿਹੜਾ ਧਰਨਾ ਲਾ ਕੇ ਬੈਠੇ ਰਹੇ ਹਾਂ 13 ਮਹੀਨੇ, ਕੋਈ ਇਹਦੀ ਕੰਪਲੇਂਟ ਨਹੀਂ ਅੱਜ ਤੱਕ ਆਈ, ਨਾ ਇੱਥੇ ਆਉਂਦੇ ਆ। ਹੁਣ ਵੀ ਅਸੀਂ ਸਾਡਾ ਹਰੇਕ ਨੌਜਵਾਨ ਨੂੰ ਪ੍ਰੇਰਨਾ ਵਾ ਵੀ ਜਿਹੜੀ ਟ੍ਰੈਫਿਕ ਜਾਮ ਨਹੀਂ ਕਰਨੀ। ਅਸੀਂ ਜਿਹੜੀ ਪਬਲਿਕ ਵਾਸਤੇ ਅੱਜ ਜੇ ਅੱਜ ਧਰਨਾ ਲਾਇਆ, ਪਬਲਿਕ ਵਾਸਤੇ ਲਾਇਆ, ਪਬਲਿਕ ਦੇ ਸਹੂਲਤਾਂ ਵਾਸਤੇ ਲਾਇਆ, ਜੇ ਪਬਲਿਕ ਦੁਖੀ ਹੋਊਗੀ ਤਾਂ ਸਾਡਾ ਧਰਨਾ ਲਾਉਣ ਦਾ ਕੀ ਫਾਇਦਾ। ਇਸ ਕਰਕੇ ਅਸੀਂ ਜਿਹੜੀ ਟ੍ਰੈਫਿਕ ਜਿਹੜੀ ਆ ਨਿਯਮਾਂ ਤੌਰ 'ਤੇ ਸਾਡਾ ਇੱਕ ਪਾਸੇ ਸ਼ਾਂਤਮਈ ਧਰਨਾ ਲਾਇਆ। ਜੇ ਸਾਡੀ ਪਰ ਪ੍ਰਸ਼ਾਸਨ ਨਾ ਕਰ ਸੁਣੂਗਾ, ਸਾਡੇ ਨਾ ਮਸਲੇ ਹੱਲ ਕਰੂਗਾ, ਫਿਰ ਸਾਨੂੰ ਹੋਰ ਰੂਪ ਰੇਖਾ ਦੇ ਕੇ ਜਿਹੜਾ ਧਰਨਾ ਸਾਨੂੰ ਹੋਰ ਢੰਗ ਢੰਗ ਤਰੀਕੇ ਨਾਲ ਚਲਾਉਣਾ ਪਊਗਾ। ਪਰ ਅਸੀਂ ਜਿਹੜਾ ਹੁੱਲੜਬਾਜ਼ੀ ਮੁੜ ਤੋਂ ਨਹੀਂ ਕਰਦੇ ਕਿਸੇ ਦੁਕਾਨਦਾਰ ਨੂੰ, ਕਿਸੇ ਰੇਹੜੀ ਹੱਟੀ ਭੱਠੀ ਵਾਲੇ, ਕਿਸੇ ਨੂੰ, ਸਾਡੀਆਂ ਬੱਚੀਆਂ ਧੀਆਂ ਭੈਣਾਂ ਕਿਸੇ ਦੀ ਹਰੇਕ ਦੀ ਸੁਰੱਖਿਆ ਲਈ ਬੈਠੇ ਹਾਂ, ਹਰੇਕ ਨੂੰ ਪ੍ਰੇਰਨਾ ਕਰਦੇ ਹਾਂ ਜਿਹੜਾ ਸਾਡਾ ਸ਼ਾਂਤਮਈ ਧਰਨਾ ਰਹੂਗਾ। ਪਰ ਜਿਹੜੀਆਂ ਸਾਡੀਆਂ ਮੰਗਾਂ ਵਾ,